ਅੱਜ ਕੰਪੈਰੀਜ਼ਨ ਹੋਣ ਵਾਲਾ ਆ ਸਟੈਂਡਰਡ ਤੇ ਕਲਾਸਿਕ ਦਾ। ਸਟੈਂਡਰਡ BS4 ਆ ਤੇ ਦੂਜਾ BS6। ਸਿਸਟਮ ਬੜਾ ਘੈਂਟਾ ਵਾਲਾ, ਤੁਸੀਂ ਦੇਖਿਆ ਕਿਦਾਂ ਹਾਰਲੇ ਚ ਆਉਂਦਾ ਹੁਣ ਆ ਵਾਲਾ। ਸ਼ੀਸ਼ੇ ਮੈਂ ਸਪੈਸ਼ਲ ਮੰਗਾਏ ਸੀਗੇ, ਗੱਡੀਆਂ ਨੂੰ ਫੋਲਡ ਹੋ ਜਾਂਦੇ ਇਹਦੇ। ਗੱਲ ਕਰੀਏ ਇਹਨਾਂ ਦੇ ਰੇਟ ਦੀ ਤੇ ਉਹਨਾਂ ਦੀ, ਇਹ ਜਿਹੜਾ ਮੈਨੂੰ ਪਿਆ ਸੀਗਾ ਸਾਰੇ ਕਾਗਜ਼ ਪੱਤਰ ਪਾ ਕੇ, ਕਿੰਨੀ ਕੁ ਐਵਰੇਜ ਦੇਂਦੇ ਆ? ਘੁੰਮਣ ਬਾਜੀ ਇਹਦੀ ਕਿੱਕ ਕਿੱਥੇ ਗਈ? ਇਹਦੀ ਕਿੱਕ ਨਹੀਂ ਹੈਗੀ ਭਾਜੀ, ਆਹ ਵਾਲੇ ਬੁਲਟ ਦੀ ਕਿੱਕ ਹੀ ਆ ਨਹੀਂ ਜੀ। ਹੁਣ ਕਰਿਓ ਦੀ ਸਾਊਂਡ ਸੁਣਾਈਏ ਸਾਰਿਆਂ ਨੂੰ, ਸਾਊਂਡ ਕਿੱਦਾਂ ਦੀ ਇਹਦੀ। लो जी घूमण भाजी आ गए ने अज, रॉयल एनफील्ड क्लासिक खड़ा ते एक खड़ा अपने को स्टैंडर्ड, जेका कंपैरिजन कर दे उन्हां दा। कंपैरिजन छड्ड ते फिर टोचन पाउंदे, टोचन बाद च पावांगे। हां जी मित्रों, की हाल चाल आ सारिआं दा? ठीक ठाक हो सारे? तुसीं देख सकदे आ पिछे खड़े अपने एक स्टैंडर्ड ते एक खड़ा क्लासिक। सो अज दी वीडियो आपां बणाउने आ, कंपैरिजन करके देखदे आ दोनों दा की की डिफरेंस आ दोनों दे विच। ते किन्ना मॉडल आ तेरे वाला? ये हैगा आ 2023, ते जिहड़ा मेरे वाला ओह हैगा 2019 मॉडल स्टैंडर्ड। तो पूरी वीडियो देखियो तो जो थानू वधिया लगेगा दोनों के विचों ते ओह कमेंट्स के विच दस्सियो। हाँ जी मित्रों, वे स्टार्ट करते हैं, पहला देखते हैं क्लासिक कलर बड़ा घेंट है मोटरसाइकिल का। केड़ा कलर है? मिलिट्री आर्मी कलर का बुलट खड़ा थोड़े सामने। तो यू कह देंगे जी सिग्नल्स 350 कह देंगे नाम जो है, सिग्नल कह देंगे यू। तो आज स्पैशल एडिशन आया सगा, नंबर हरेक का वक्रा वक्रा लगा हुआ, तो वह कड़ा अपने स्टैंडर्ड। सीट घेंट लग रही यार, सीट कंफर्टेबल है ना, डबल सीट आती है। स्टैंडर्ड में तुम्हें पता ही है कि सिंगल सीट होंगी अपनी, बाकी बैक तो लुक चेक करो दोनों की। घूमण भाजी यदि किक कितने गई? आ वाले बुलट की किक ही है नहीं जी, पहला डिफरेंस सब तो। सो पहला मीटर चेक करते हैं, इतों स्टार्ट करते हैं। आ सेम लाइट है यदि गोल जिदा स्टैंडर्ड की होंगी है। आ जी यदि चाबी, चाबी में थोड़ा जि डिफरेंस आ वो वाली नालों चेक करते हैं। आ देखो आ फीचर घेंट है, चलो चाबी ऑन करते हैं पहला। ये आ चीज़ करके दिखा, ठीक है? ये की इनफॉर्मेशन आती है? ये अपन भाई टाइम मिलता, ओके। तो जो अपनी मतलब फ्यूल घट हों, जो लास्ट हों, ड्रिंक कर लग पा, फ्यूल पंप किया बड़ा घंटा वाला, तो ये देखिए कि हारले चाहता हूँ वाला सिस्टम, जो पहला सिस्टम आना होंगे इतने सैल्फ वाला, वो भी कम चकता इन्होंने। तो आ इतने इंडीकेटर स्विच देख सकते हैं तुम। तो एक फीचर आता हजार्ड लैंप वाला, कि जी चार इंडीकेटर एक बार जाग जाते हारले के चलते है ना, भी कम घेंट आ। तो इधर लाइट का फीचर आ गया, इधर लाइट आ पास लाइट इधर न, बाकी तुम्हें पता ही हॉर्न सुनी कि आ बैच वधिया लगा हुआ, बैच आ रही। तो आदा स्पैशल नंबर आ, बाकी इंजन चेक करो ब्लैक कोटड है सारा इंजन। आ भी थोड़ा फर्क आ नॉर्मल नाल, ऑन करियो दी साउंड सुनाइए सारिआं नूं, साउंड किदां दी इहदी। ਸਗੀ ਸਾਊਂਡ ਜੇ ਵਧੀਆ ਕੁਆਲਿਟੀ 'ਚ ਸੁਣਨੀ ਆ ਤਾਂ ਤੁਸੀਂ ਹੈੱਡਫੋਨ ਲਾ ਕੇ ਸੁਣ ਸਕਦੇ ਆ ਸਾਊਂਡ ਇਹਦੀ। ਇੱਧਰ ਵੀ ਕੁਛ ਨੰਬਰ ਲਿਖਿਆ ਹੋਇਆ ਇਹਦਾ, TP28, ਇੱਧਰ ਕੁਛ ਹੋ ਰਿਹਾ। ਇਹਦੀ ਲਾਈਟ ਵਿੱਚ ਵੀ ਥੋੜ੍ਹਾ ਜਿਹਾ ਫਰਕ ਆ, ਲਾਈਟ ਵਾਈਟ ਆ ਕਿ ਯੈਲੋ ਆ ਇਹਦੀ? ਵਾਈਟ ਆ, ਅੱਛਾ ਯੈਲੋ ਹੀ, ਲਾਈਟ ਯੈਲੋ ਹੀ ਆ, ਓਕੇ ਸਹੀ ਆ। ਅਤੇ ਇਹਦੇ ਵਿੱਚ ਹਲੇ ਤਾਰਾਂ ਹੀ ਪਈਆਂ ਹੋਈਆਂ, ਲੋਏ ਨਹੀਂ ਪਾਏ ਭਾਅ ਜੀ ਉਹਨਾਂ ਨੇ। ਅਤੇ ਮੋਹਰੇ ਵੀ ਇੱਕ ਡਿਫਰੈਂਸ ਆ ਕਿ ਡਿਸਕ ਬ੍ਰੇਕ ਆ ਮੋਹਰੇ, ABS ਵਾਲੀ ਹੈ ਨਾ, ਤੇ ਪਿੱਛੇ ਆ ਜਿਹੜੀ ਪਿੱਛੇ ਵੀ ਡਿਸਕ ਹੈ ਇਹਦੇ। ਤੇ ਭਾਜੀ ਇਹਦਾ ਕੀ ਪ੍ਰਾਈਸ ਕੀ ਪੈਂਦਾ ਇਹਦਾ? ਫੇ ਇਹਦਾ ਪ੍ਰਾਈਸ ਭਾਜੀ ਔਨ ਰੋਡ ਹੈਗਾ 2.5 ਲੱਖ, 2023 ਮਾਡਲ, 2023 ਸਹੀ ਆ। ਲਓ ਵੀ ਮਿੱਤਰੋ ਹੁਣ ਬਾਰੀ ਆ ਗਈ ਆ ਸਟੈਂਡਰਡ ਚੈੱਕ ਕਰਨ ਦੀ। ਤੇ ਆ ਖੜਾ ਆਪਣਾ ਸਟੈਂਡਰਡ 350 cc, ਤੇ ਆ ਜੋ ਚੈੱਕ ਕਰਦੇ ਆ। ਪਹਿਲਾਂ ਸਟਾਰਟ ਕਰਦੇ ਆ ਇੱਥੋਂ ਫਰੰਟ ਤੋਂ, ਦੇਖੋ ਜੀ ਇਹਦਾ ਸਿਸਟਮ ਸਾਰਾ ਸਿੰਪਲ ਆ ਜਿੱਦਾਂ ਪਹਿਲਾਂ ਆਉਂਦੇ ਹੁੰਦੇ ਸੀਗੇ। ਆ ਹੈਗੀ ਇਹਦੀ ਚਾਬੀ, ਇਹਦਾ ਕਲਰ ਥੋੜ੍ਹਾ ਹੋਰ ਤਰ੍ਹਾਂ ਦਾ, ਤੁਸੀਂ ਦੇਖਿਓ ਉਹ ਵਾਲੀ ਥੋੜ੍ਹਾ ਹੋਰ ਤਰ੍ਹਾਂ ਦਾ ਸਿੰਪਲ ਚਾਬੀ ਹੈ। ਆਹ ਲਈ ਚਾਬੀ, ਇੱਥੋਂ ਹੋ ਗਿਆ ਫੋਨ ਕੰਮ।
ਇਹਦੀ ਕੋਈ ਸੂਈ ਨਹੀਂ ਘੁੰਮਦੀ ਅੱਗੇ ਪਿੱਛੇ ਸਿੰਪਲ ਸਾਨੂੰ ਇਹਦੇ ਵਿੱਚ ਦੀਦੀ ਆ ਲਾਈਟ ਨਿਊਟਰਲ ਨਿਊਟਰਲ ਦੇ ਵਿੱਚ ਖੜਾ ਹੁਣ ਦੇਖੋ ਆਹ ਆਪਣੀ ਇਹਦੀ ਰੀਡਿੰਗ ਆ ਇਹ ਹੈਗਾ ਜੀ 2019 ਦਸੰਬਰ ਮਾਡਲ 2020 ਲਾ ਲਓ PS4 ਵਾਲਾ ਇਹ ਇਹਦੇ ਵਿੱਚ ਕਾਰਬੋਰੇਟਰ ਆਉਂਦਾ ਹੈਗਾ ਸਿਸਟਮ ਆਹ ਵਾਲਾ ਸਿਸਟਮ ਹੁੰਦਾ ਜਦੋਂ ਰਿਜ਼ਰਵ ਲੱਗ ਜਾਂਦਾ ਇੱਥੇ ਕਾਰਬੋਰੇਟਰ ਹੁੰਦਾ ਇਹਦਾ ਸਿਸਟਮ ਤੇਲ ਬੰਦ ਕਰ ਸਕਦੇ ਹਾਂ ਅਤੇ ਉਹ ਵਾਲੇ 'ਚ ਨਹੀਂ ਆਉਂਦਾ ਨਾ ਉਹ ਵਾਲੇ 'ਚ ਆਪਣੇ ਕੋਲ ਕਾਰਬੋਰੇਟਰ ਹੈ ਨੀਗਾ ਉਹ ਸਿੱਧੇ ਫਿਊਲ ਇੰਜੈਕਸ਼ਨ ਸਿਸਟਮ ਆ ਅਤੇ ਇਹਦੇ ਵਿੱਚ ਚੋਕ ਵੀ ਆਉਂਦੀ ਆ ਇੱਥੋਂ ਆਪਾਂ ਚੋਕ ਲਾ ਸਕਦੇ ਹਾਂ ਖਿੱਚ ਕੇ ਆ ਦੇਖੋ ਚੋਕ ਅਤੇ ਸਾਰਾ ਸਿਸਟਮ ਜਿਹੜਾ ਪਹਿਲਾਂ ਹੁੰਦਾ ਸੀ ਦੇਸੀ ਟੱਚ ਸਾਨੂੰ ਪਤਾ ਹੀ ਆ ਬੁਲਟ ਵਾਲਾ ਸਾਰਾ ਕੁਛ ਉਹੀ ਮਿਲੂਗਾ ਅਤੇ ਫੁੱਟ ਰੈਸਟ ਵੀ ਇਹਦੇ ਚੈੱਕ ਕਰੋ ਪੁਰਾਣੇ ਜਿੱਦਾਂ ਆਉਂਦੇ ਹੁੰਦੇ ਸੀਗੇ ਸੋ ਜਿਹਨੇ ਪੁਰਾਣੀ ਫੀਲ ਲੈਣੀ ਆ ਉਹਦੇ ਲਈ ਸਟੈਂਡਰਡ ਆ ਅਤੇ ਜਿਹਨੇ ਥੋੜ੍ਹਾ ਐਡਵਾਂਸ ਮਾਡਰਨ ਤਰੀਕੇ ਵਾਲੀ ਚੀਜ਼ ਦੇਖਣੀ ਆ ਅਤੇ ਉਹਦੇ ਲਈ ਸਿਗਨਲਸ ਆ ਇਹਦੇ ਵਿੱਚ ਇੱਧਰ ਕੋਈ ਬਟਨ ਨਹੀਂ ਹੈਗਾ ਬਸ ਇੱਕ ਇੰਜਨ ਔਨ ਆਫ ਕਰਨ ਦਾ ਸਵਿੱਚ ਇਹਨੂੰ ਔਨ ਕਰੂੰਗੇ ਫਿਰ ਕਿੱਕ ਮਾਰੂੰਗੇ ਸਟਾਰਟ ਹੋ ਜਾਊਗਾ ਅਤੇ ਇੱਥੋਂ ਆਫ ਕਰ ਸਕਦੇ ਹਾਂ ਬਾਕੀ ਇੱਧਰ ਚੈੱਕ ਕਰਦੇ ਹਾਂ ਇੱਧਰ ਆਪਣੇ ਕੋਲ ਆ ਜਾਂਦਾ ਅਪ ਡਾਊਨ ਹਾਈ ਬੀਮ ਲੋ ਬੀਮ ਕਰਨ ਦਾ ਇੰਡੀਕੇਟਰ ਅਤੇ ਹੋਰਨ ਇਹ ਤਾਂ ਹੋਰਨ ਮੈਂ ਡਬਲ ਕਰਾਇਆ ਹੈ ਹਾਂ ਇਹਦਾ ਹੋਰਨ ਅਤੇ ਇੱਧਰ ਪਾਸ ਲਾਈਟ ਆ ਮੂਹਰੇ ਬਾਕੀ ਜੇ ਚਾਰੋਂ ਇੰਡੀਕੇਟਰ ਚਲਾਉਣੇ ਆ ਤਾਂ ਉਹਦੇ ਵਿੱਚ ਹੁਣ ਕੰਪਨੀ ਆਟੋਮੈਟਿਕ ਸਿਸਟਮ ਦੇਣ ਲੱਗ ਪਈ ਹੈ ਇਹਦੇ ਵਿੱਚ ਮੈਂ ਆਪ ਲਵਾਇਆ ਹੋਇਆ ਇੱਧਰੋਂ ਮਿਸਤਰੀ ਤੋਂ ਦੇਸੀ ਸਵਿੱਚ ਜੇ ਚਾਰੋਂ ਇੰਡੀਕੇਟਰ ਚਲਾਉਣੇ ਆਪਾਂ ਇੱਥੋਂ ਚਲਾ ਸਕਦੇ ਹਾਂ ਠੀਕ ਆ ਜੀ ਅਤੇ ਬਾਕੀ ਇਹਦੇ ਵਿੱਚ ਤੁਹਾਨੂੰ ਪਤਾ ਜਿਹੜਾ ਸਟੈਂਡਰਡ ਹੁੰਦਾ ਜਿਹੜੀ ਆਹ ਚੀਜ਼ ਆਉਂਦੀ ਹੈ ਇਹਦੀ ਟੈਂਕੀ ਆਹ ਚੀਜ਼ ਸਾਰੀ ਹੈਂਡ ਪੇਂਟਡ ਹੁੰਦੀ ਹੈ ਇਹਦੀ ਇਹ ਜਿਹੜੀ ਆਪ ਜਿਹੜਾ ਬੰਦਾ ਹੱਥ ਨਾਲ ਪੇਂਟ ਕਰਦਾ ਜਿਹੜੀ ਆਹ ਚੀਜ਼ ਸਪੈਸ਼ਲ ਹੁੰਦੀ ਹੈ ਸਟੈਂਡਰਡ ਦੇ ਵਿੱਚ ਅਤੇ ਬਾਕੀ ਇਹਦੇ ਸਿਸਟਮ ਜਦੋਂ ਇਹ ਨਵਾਂ ਨਵਾਂ ਆਇਆ ਸੀਗਾ ਇਹਦੇ ਵਿੱਚ ਮੂਹਰੇ ਡਿਸਕ ਬ੍ਰੇਕ ਆਉਂਦੀ ਆ ਅਤੇ ਇਹ ABS ਵਾਲੀ ਆ ਪਰ ਜਿਹੜੀ ਪਿਛਲੀ ਸਾਈਡ ਹੈ ਇਹਦੀ ਉਹ ਹੈਗੀ ਆ ਜੀ ਡਰਮ ਬ੍ਰੇਕ ਇੱਥੇ ਕੋਈ ਡਿਸਕ ਬ੍ਰੇਕ ਨਹੀਂ ਆਉਂਦੀ ਜਿਹੜੇ ਅਲੋਏ ਆ ਇਹ ਮੈਂ ਆਫਟਰ ਮਾਰਕੀਟ ਲਵਾਏ ਹੋਏ ਆ ਬਾਅਦ 'ਚੋਂ ਪਹਿਲਾਂ ਤਾਰਾਂ ਹੀ ਆਉਂਦੀਆਂ ਇਹਦੇ ਵਿੱਚ ਬਾਕੀ ਮੈਂ ਟਾਇਰ ਦੀ ਮੋਡੀਫਿਕੇਸ਼ਨ ਕਰਾਈ ਹੋਈ ਹੈ ਪਿੱਛੇ ਟਾਇਰ ਇਹਦਾ ਵੱਡਾ ਪਾਇਆ ਹੋਇਆ MRF ਦਾ ਕਿਉਂਕਿ ਕੰਪਨੀ ਵਾਲਾ ਟਾਇਰ ਥੋੜ੍ਹਾ ਪਤਲਾ ਹੁੰਦਾ ਇਹਦੇ ਵਿੱਚ ਆਇਆ ਜੀ ਕਿੱਕ ਇਹਦੀ ਇਹਦੇ ਵਿੱਚ ਸਿਸਟਮ ਪਹਿਲੇ ਵਾਲਾ ਹੀ ਹੈ ਕਿੱਕ ਹੀ ਆਉਂਦੀ ਹੈ ਇਹਦੇ ਵਿੱਚ ਕੋਈ ਸੈਲਫ ਨਹੀਂ ਹੈਗੀ ਕੋਈ ਕੁਛ ਨਹੀਂ ਤੁਹਾਨੂੰ ਇੱਕ ਵਾਰ ਸਟਾਰਟ ਕਰਕੇ ਇਹਦੀ ਆਵਾਜ਼ ਸੁਣਾਉਂਦੇ ਹਾਂ ਸਟਾਰਟ ਕਰਨ ਦਾ ਤਰੀਕਾ ਤੁਹਾਨੂੰ ਪਤਾ ਹੀ ਹੈ ਇੱਥੋਂ ਆਪਾਂ ਲਾਇਆ ਸਵਿੱਚ ਇਹਦਾ ਇੱਥੋਂ ਪਹਿਲਾਂ ਨਿਊਟਰਲ ਚੈੱਕ ਕਰਨਾ ਨਿਊਟਰਲ ਚੈੱਕ ਆ ਇੱਥੋਂ ਆਪਾਂ ਔਨ ਕੀਤਾ ਇਹਨੂੰ ਉਹ ਸਿੱਧਾ ਹੀ ਇੱਥੋਂ ਹੀ ਆਇਆ ਇੱਦਾਂ ਹੋ ਜਾਂਦਾ ਅਤੇ ਇਹਨੂੰ ਆਪਾਂ ਕਿੱਕ ਚੱਕੀ ਹੁਣ ਅਤੇ ਕਿੱਕ ਬੜੀ ਹਾਰਡ ਆ ਹੋ ਗਿਆ ਸਟਾਰਟ ਆਇਆ ਜੀ ਇਹਦੀ ਦੁੱਗ ਦੁੱਗ ਥੰਪ ਤੁਸੀਂ ਸੁਣ ਸਕਦੇ ਆ ਇਹ ਸਲਾਂਸਰ ਹੈਗਾ ਇਹਦਾ ਕੰਪਨੀ ਵਾਲਾ ਮੈਂ ਆਫਟਰ ਮਾਰਕੀਟ ਹਲੇ ਇੱਦਾਂ ਪਿਆ ਮੇਰੇ ਕੋਲ ਪਰ ਮੈਂ ਪਾਇਆ ਨਹੀਂ ਹੈਗਾ ਉਹਦੇ ਨਾਲ ਤੁਹਾਨੂੰ ਪਤਾ ਹੀ ਆ ਫਿਰ ਜ਼ਿਆਦਾ ਆਵਾਜ਼ ਹੋ ਜਾਂਦੀ ਆ ਪਰ ਉਹ ਇਲੀਗਲ ਆ ਪਟਾਕਾ ਪਟੁੱਕਾ ਪੈ ਜਾਂਦਾ ਉਹਦੇ ਨਾਲ ਅਤੇ ਕੰਪਨੀ ਵਾਲੇ ਸਲਾਂਸਰ ਦੀ ਆਹੀ ਪਛਾਣ ਆ ਕਿ ਇੱਥੇ ਨੰਬਰ ਲਿਖਿਆ ਹੁੰਦਾ ਇਹਦਾ ਰੋਇਲ ਇਨਫੀਲਡ ਦਾ ਆਪਣਾ ਸੋ ਇਹ ਓਰੀਜਨਲ ਸਲਾਂਸਰ ਆ ਜਿਹੜਾ ਕੰਪਨੀ ਵੱਲੋਂ ਆਉਂਦਾ ਇਹਦੀ ਆਵਾਜ਼ ਹਲਕੀ ਜਿਹੀ ਆ ਬਸ ਨੋਰਮਲ ਚਲਾਉਣ ਨੂੰ ਵਧੀਆ ਆਹ ਵੀ ਸਟਿੱਕਰ ਮੈਂ ਬਾਅਦ 'ਚੋਂ ਲਵਾਇਆ ਹੋਇਆ ਮੇਡ ਲਾਈਕ ਅ ਗਨ ਇੱਕ ਮੋਡੀਫਿਕੇਸ਼ਨ ਇਹ 'ਚ ਹੋਰ ਕਰਾਈ ਸੀਗੀ ਮੈਂ ਜਿਹੜੇ ਆ ਸੀਗੇ ਸ਼ੀਸ਼ੇ ਲਵਾਏ ਹੋਏ ਆ ਇਹਦੇ ਇਹ ਮੈਂ ਔਨਲਾਈਨ ਮੰਗਵਾਏ ਸੀਗੇ ਇਹ ਵੀ ਬੜੀ ਘੈਂਟ ਚੀਜ਼ ਆ ਤੁਸੀਂ ਦੇਖ ਸਕਦੇ ਹੋ ਵਿਊ ਦੇ ਵਿੱਚ ਇਹ ਗੱਡੀ ਵਾਂਗੂ ਇੱਦਾਂ ਹੀ ਫੋਲਡ ਹੋ ਜਾਂਦੇ ਆ ਸਾਈਡ ਦੇ ਉੱਤੇ ਜਦੋਂ ਟ੍ਰੈਫਿਕ 'ਚੋਂ ਕੱਢਣਾ ਇਹਨੂੰ ਫੋਲਡ ਕਰ ਲਓ ਹਾਈਵੇ ਦੇ ਉੱਤੇ ਖੋਲ੍ਹ ਸਕਦੇ ਹਾਂ ਇਹਨਾਂ ਨੂੰ ਆਪਾਂ ਗੇਅਰ ਤਾਂ ਤੁਹਾਨੂੰ ਪਤਾ ਹੀ ਆ ਗੇਅਰ ਇਹਦੇ ਵਿੱਚ 5 ਹੁੰਦੇ ਆ ਅਤੇ ਪਹਿਲਾ ਗੇਅਰ ਅੱਗੇ ਨੂੰ ਪੈਂਦਾ ਅਤੇ ਬਾਕੀ ਸਾਰੇ ਪਿੱਛੇ ਨੂੰ ਪੈਂਦੇ ਆ 4 ਗੇਅਰ ਉਹਦਾ ਵੀ ਇੱਦਾਂ ਹੀ ਆ ਸਿਸਟਮ ਸੇਮ ਸਿਸਟਮ ਗੇਅਰ ਦਾ ਬਾਕੀ ਸੇਮ ਆ ਉਹ ਤਾਂ ਇੰਜਨ ਦੀ ਸ਼ੇਪ ਚੈੱਕ ਕਰੋ ਇਹਦੀ ਇੱਦਾਂ ਪਹਿਲਾਂ ਆਉਂਦੀ ਹੁੰਦੀ ਸੀਗੀ ਅਤੇ ਉਹਦੀ ਥੋੜ੍ਹੀ ਹੋਰ ਟਾਈਪ ਦੀ ਕਰਤੀ ਹੈ ਸ਼ੇਪ ਜਿਹੜੀ ਇੰਜਨ ਦੀ ਉੱਧਰੋਂ ਵੈਸੇ ਇੱਕ ਆ ਜਿੱਦਾਂ ਇਹਦਾ ਨਾਮ ਬੁਲਟ ਸੀਗਾ ਹਾਲੇ ਦਾ ਉਹਨਾਂ ਦਾ ਨਾਮ ਬੁਲਟ ਨਹੀਂ ਹੈਗਾ ਜਿਹੜੇ ਉਹ ਆ ਉਹ ਸਿਗਨਲ 'ਤੇ ਆ ਜਾਂ ਕਲਾਸਿਕ ਆ ਉਹ ਕਲਾਸਿਕ ਹੁੰਦਾ ਜਿਹੜਾ ਜਿਹੜਾ ਬੁਲਟ ਜਿਹੜਾ ਆਪਾਂ ਕਹਿੰਦੇ ਉਹ ਆਹ ਵਾਲਾ ਆ ਸਟੈਂਡਰਡ ਇਹਦੇ ਵਿੱਚ 2 ਆਉਂਦੇ 350 ਅਤੇ 500 ਉਹ 'ਚ ਵੀ ਆਉਂਦਾ ਹੋਣਾ 500 ਨਾ 500 CC ਵੀ ਆਉਂਦਾ ਉਹ 'ਚ ਅਤੇ ਹੁਣ ਗੱਲ ਕਰੀਏ ਐਵਰੇਜ ਦੀ ਭਾਅ ਜੀ ਕਿੰਨੀ ਕੁ ਐਵਰੇਜ ਦੇ ਦਿੰਦੇ 40 ਤੋਂ 50 ਦੀ ਦੇ ਦਿੰਦਾ ਐਵਰੇਜ ਹੈ ਸਹੀ ਆ ਅਤੇ ਚਲਾਉਣ 'ਚ ਉਹਦੇ ਵਿੱਚ ਮੈਂ ਕਹਿੰਦਾ ਵਾਈਬ੍ਰੇਸ਼ਨ ਵੀ ਘੱਟ ਆ ਵਧੀਆ ਮਤਲਬ ਉਹ ਵਾਈਬ੍ਰੇਸ਼ਨ ਨਹੀਂ ਕਰਦਾ ਇਹਦੀ ਸਾਈਲੈਂਟ ਤਰੀਕੇ ਨਾਲ ਚੱਲਦਾ ਅਤੇ ਜਿਹੜਾ ਆਹ ਵਾਲਾ ਸਟੈਂਡਰਡ ਆ ਇਹ 'ਚ ਤੁਹਾਨੂੰ ਪਤਾ ਆਪਣੀ ਵਾਈਬ੍ਰੇਸ਼ਨ ਕਾਫੀ ਹੁੰਦੀ ਆ ਆਹ ਦੇਖੋ ਇਹਦਾ ਸਟੈਂਡ ਹੀ ਪਹਿਲਾਂ ਤਾਂ ਬਹੁਤ ਭਾਰਾ ਆ ਇਹਨੂੰ ਚੱਕਣ ਨੂੰ ਬਹੁਤ ਜਾਨ ਲੱਗਦੀ ਆ ਅਤੇ ਆਹ ਚੀਜ਼ ਸਾਰੀ ਹਿਲਦੀ ਆ ਇਹਨੂੰ ਘੁੰਮਣ ਕਰਨੀ ਸਟਾਰਟ ਮਾੜਾ ਜਿਹਾ ਇਹਨੂੰ ਆਹ ਦੇਖੋ ਇਹਦੇ ਵਿੱਚ ਕੋਈ ਮੂਵਮੈਂਟ ਨਹੀਂ ਹੈਗੀ
ਇਹਦੀ ਆ ਚੀਜ਼ ਇੱਦਾਂ ਦਾ ਵਾਈਬ੍ਰੇਟ ਹੋ ਰਹੀ ਹੈ ਆਹ ਚੀਜ਼ ਕਿੰਨੀ ਹਿੱਲ ਰਹੀ ਹੈ ਇਹਨੂੰ ਮੈਂ ਰੇਸ ਦੇ ਕੇ ਦਿਖਾਉਣਾ ਤੁਹਾਨੂੰ ਜੀ ਇਹਦਾ ਕਲੱਚ ਨਹੀਂ ਵਾਈਬ੍ਰੇਟ ਹੋ ਰਿਹਾ ਇਹਦਾ ਦੇਖੀ ਕਲੱਚ ਇੱਧਰ ਇਹਦਾ ਮੇਨ ਰੀਜ਼ਨ ਇਹ ਆ ਕਿ ਜਿਹੜਾ ਆਹ ਹੁੰਦਾ ਸੀ ਪੁਰਾਣਾ ਬੁਲਟ ਇਹ ਹੁੰਦਾ ਸੀਗਾ ਸਿੰਗਲ ਫਰੇਮ ਦੇ ਉੱਤੇ ਇਹਦਾ ਇੱਕੋ ਹੀ ਡੰਡਾ ਹੁੰਦਾ ਥੱਲੇ ਸਿੱਧਾ ਇੰਜਨ ਅਟੈਚ ਹੋਇਆ ਇਹਦੇ ਨਾਲ ਫਰੇਮ ਦੇ ਵਿੱਚ ਅਤੇ ਜਿਹੜਾ ਆਹ ਵਾਲਾ ਆਇਆ ਇਹਦੇ ਵਿੱਚ ਹੁਣ ਹੁੰਦਾ ਡਬਲ ਫਰੇਮ ਜਿੱਦਾਂ ਹੁਣ ਨਵੇਂ ਮੋਟਰਸਾਈਕਲਾਂ ਦੇ ਆਉਂਦਾ ਇਹ ਸਾਰਾ ਫਰੇਮ ਆ ਇਹਦੇ ਉੱਪਰ ਇੰਜਨ ਰੱਖਿਆ ਹੋਇਆ ਇਹਦੇ ਕਰਕੇ ਇਹਦੀ ਵਾਈਬ੍ਰੇਸ਼ਨ ਘੱਟ ਆ ਬਾਕੀ ਕਈਆਂ ਨੂੰ ਵਾਈਬ੍ਰੇਸ਼ਨ ਪਸੰਦ ਹੁੰਦੀ ਆ ਚਲਾਉਣ ਦੇ ਵਿੱਚ ਜਿਹੜੀ ਪੁਰਾਣੀ ਫੀਲ ਲੈਣਾ ਚਾਹੁੰਦੇ ਆ ਅਤੇ ਜਿਹੜੇ ਬਿਨਾਂ ਵਾਈਬ੍ਰੇਸ਼ਨ ਤੋਂ ਚਾਹੁੰਦੇ ਆ ਉਹ ਸਿਗਨਲਸ ਲੈ ਸਕਦੇ ਆ ਹਾਂਜੀ ਮਿੱਤਰੋ ਗੱਲ ਕਰੀਏ ਇਹਨਾਂ ਦੇ ਰੇਟ ਦੀ ਦੋਨਾਂ ਦੀ ਜਿਹੜਾ ਤਾਂ ਮੇਰੇ ਕੋਲ ਸਟੈਂਡਰਡ ਆ ਇਹ ਮੈਂ ਲਿਆ ਸੀਗਾ 2019 ਦੇ ਲਾਸਟ ਦੇ ਵਿੱਚ ਦਸੰਬਰ ਦੇ ਵਿੱਚ ਇਹ ਹੈਗਾ BS4 ਮਾਡਲ ਉਸ ਤੋਂ ਬਾਅਦ ਆ ਗਿਆ ਸੀਗਾ BS6 ਜਿਹਨਾਂ 'ਚ ਸਪਾਰਕ ਪਲੱਗ ਨਹੀਂ ਸੀ ਹੁੰਦਾ ਪਰ ਆਹ ਵਾਲਾ ਮਾਡਲ 'ਚ ਸਪਾਰਕ ਪਲੱਗ ਹੈਗੇ ਇਹ ਦੇਖੋ ਟਵਿਨ ਸਪਾਰਕ ਆ ਦੋ ਸਪਾਰਕ ਪਲੱਗ ਹੁੰਦੇ ਇਹਦੇ ਵਿੱਚ ਅਤੇ ਇਹ ਜਿਹੜਾ ਮੈਨੂੰ ਪਿਆ ਸੀਗਾ ਸਾਰੇ ਕਾਗਜ਼ ਪੱਤਰ ਪਾ ਕੇ 1.5 ਲੱਖ ਦਾ ਪਿਆ ਸੀਗਾ ਮੈਨੂੰ ਅਤੇ ਜਿਹੜਾ ਤੁਸੀਂ ਆਹ ਵਾਲਾ ਦੇਖ ਰਹੇ ਆ ਇਹ ਹੁਣ ਜਦੋਂ 2023 ਦੇ ਵਿੱਚ ਆਇਆ ਇਹਦਾ ਰੇਟ ਤੁਹਾਨੂੰ ਪਤਾ ਹੀ ਆ 2.5 ਲੱਖ ਦੇ ਕਰੀਬ ਆ ਇਹ ਵੈਸੇ ਵੀ ਥੋੜ੍ਹਾ ਮਹਿੰਗਾ ਹੁੰਦਾ ਕਿਉਂਕਿ ਸੈਲਫ ਸਟਾਰਟ ਵਗੈਰਾ ਹੁੰਦਾ ਸੋ ਇਹ ਸੀਗਾ ਜੀ ਆਪਣਾ ਕੰਪੈਰੀਜ਼ਨ ਸਟੈਂਡਰਡ ਅਤੇ ਸਿਗਨਲਸ ਬੁਲਟ ਦਾ ਦੋਨੋਂ 350cc ਆ ਅਤੇ ਤੁਹਾਨੂੰ ਜਿਹੜਾ ਇਹਨਾਂ 'ਚੋਂ ਵਧੀਆ ਲੱਗਦਾ ਉਹ ਕਮੈਂਟਸ ਦੇ ਵਿੱਚ ਜ਼ਰੂਰ ਦੱਸਿਓ ਵੀਡੀਓ ਚੰਗੀ ਲੱਗੀ ਤਾਂ ਇੱਕ ਲਾਈਕ ਜ਼ਰੂਰ ਕਰਿਓ ਅਤੇ ਮੈਨੂੰ ਦੱਸਿਓ ਕਿ ਤੁਹਾਡਾ ਕਿਹੜਾ ਬੁਲਟ ਦੋਨਾਂ ਵਿੱਚੋਂ ਫੇਵਰੇਟ ਆ ਜੇ ਤੁਸੀਂ ਬੁਲਟ ਦੇ ਫੋਲਡਿੰਗ ਮਿਰਰ ਬਾਏ ਕਰਨਾ ਚਾਹੁੰਦੇ ਹੋ ਤਾਂ ਇਹਦਾ ਲਿੰਕ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਦੇ ਦੂੰਗਾ ਤੁਸੀਂ ਉੱਤੇ ਕਲਿੱਕ ਕਰਕੇ ਖਰੀਦ ਸਕਦੇ ਹੋ ਜੇ ਤੁਸੀਂ ਚਾਹੁੰਦੇ ਹੋ ਮੈਂ ਬੁਲਟ ਦੇ ਵਿੱਚ ਵੱਡਾ ਸਲਾਂਸਰ ਪਵਾਵਾਂ ਜਿਹਦੇ ਵਿੱਚ ਪਟਾਕੇ ਵੱਜਦੇ ਆ ਤਾਂ ਕਮੈਂਟਸ ਦੇ ਵਿੱਚ ਯੈਸ ਟਾਈਪ ਕਰਿਓ ਮੈਂ ਅਗਲੀ ਵੀਡੀਓ ਉਸ ਚੀਜ਼ 'ਤੇ ਬਣਾਉਂਗਾ ਬਾਕੀ ਬੈੱਲ ਆਈਕਨ ਪ੍ਰੈਸ ਕਰਕੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ ਚੈਨਲ ਨੂੰ ਤਾਂ ਕਿ ਲਵ ਪੰਜਾਬ ਵਲੌਗਸ ਦੀਆਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣ ਸੋ ਚੰਗਾ ਮਿੱਤਰੋ ਮਿਲਦੇ ਹਾਂ ਕਿਸੇ ਅਗਲੀ ਵੀਡੀਓ ਦੇ ਵਿੱਚ